किसी समय साडे देश दे विच भ्रूण हत्या नूं तरजीह दित्ती जांदी सी, धीआं तों वध पुत्तां नूं मन्निया जांदा सी, पर समां बदलिया है, सोच बदली है, अज पुत्तां दे बराबर धीआं नूं समझिया भी जांदा है ते प्यार ते सत्कार भी उहनां तों वध के मिलदा है, जिस दीआं अनेकां मिसालां भी देखण नूं मिल जांदियां ने। हुण खबर हरियाणा तों सामने आई है, जिथे भाणजी दे विआह दे उत्ते मामे ने एक अनोखी मिसाल कायम कीती है। भाणजी दे विआह दे दौरान ਭਾਣਜੀ ਦੇ ਘਰ ਨੂੰ ਜਾਂ ਕਹਿ ਲਈਏ ਕਿ ਆਪਣੀ ਭੈਣ ਦੇ ਘਰ ਨੂੰ ਨੋਟਾਂ ਦੇ ਨਾਲ ਭਰ ਕੇ ਰੱਖ ਦਿੱਤਾ, ਜਿਸ ਦੇ ਚਰਚੇ ਗਲੀ ਮੁਹੱਲੇ ਸ਼ਹਿਰ ਤੱਕ ਨਹੀਂ ਸਗੋਂ ਦੇਸ਼ ਭਰ ਦੇ ਵਿੱਚ ਹੋ ਰਹੇ ਨੇ। ਦੇਖੋ ਇਹ ਪੂਰੀ ਖਬਰ। 1,11,111। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਸੀ। ਜਦੋਂ ਨਾ ਤਸਵੀਰਾਂ ਦੀ ਅਸਲੀਅਤ ਜਾਣਨੀ ਚਾਹੀਦੀ ਤਾਂ ਇੱਕ ਅਨੋਖਾ ਤੇ ਪਿਆਰਾ ਸੱਚ ਸਾਹਮਣੇ ਆਇਆ, ਜਿੱਥੇ ਇੱਕ ਭਰਾ ਵੱਲੋਂ ਆਪਣੀ ਵਿਧਵਾ ਭੈਣ ਦੇ ਘਰ ਨੂੰ ਨੋਟਾਂ ਦੇ ਨਾਲ ਭਰ ਕੇ ਰੱਖ ਦਿੱਤਾ। ਮਾਮਲਾ ਦੱਸਦੀ ਹੈ ਕਿ ਮਾਮੇ ਨੇ ਆਪਣੀ ਭਾਣਜੀ ਦੇ ਵਿਆਹ 'ਤੇ ਇੰਨਾ ਕੁ ਸ਼ਕਨ ਦੇ ਦਿੱਤਾ ਕਿ ਲੋਕ ਨੋਟ ਗਿਣਦੇ ਗਿਣਦੇ ਥੱਕ ਗਏ, ਪਰ ਨੋਟ ਨਾ ਮੁੱਕੇ। ਤਸਵੀਰਾਂ ਰਿਵਾੜੀ ਜ਼ਿਲ੍ਹੇ ਦੀਆਂ ਨੇ, ਜਿੱਥੇ ਮਾਮੇ ਨੇ ਆਪਣੀ ਭਾਣਜੀ ਦੇ ਵਿਆਹ ਦੇ ਉੱਤੇ 1,11,101 ਰੁਪਏ ਨਕਦ ਸ਼ਗਨ ਦਿੱਤਾ। ਇੰਨਾ ਹੀ ਨਹੀਂ, ਨਾਲ ਕਰੋੜਾਂ ਦੇ ਗਹਿਣੇ ਵੀ ਦਿੱਤੇ। ਆਓ ਇੱਕ ਵਾਰ ਆਪਾਂ ਦੇਖਦੇ ਹਾਂ ਉਹ ਵਾਇਰਲ ਤਸਵੀਰਾਂ। 70 ਦੱਸਦੀ ਹੈ ਕਿ ਮਾਮਾ ਜਿਸਦਾ ਨਾਮ ਸਤਵੀਰ ਹੈ, ਉਸਦੀ ਭੈਣ ਦਾ ਵਿਆਹ ਰਿਵਾੜੀ ਦੇ ਸ਼ਿਦਰਪੁਰ ਵਿੱਚ ਹੁੰਦਾ ਹੈ, ਜੋ ਕਿ ਰਿਵਾੜੀ ਸ਼ਹਿਰ ਦੇ ਵਿੱਚ ਰਹਿਣ ਲੱਗਦੀ ਹੈ। ਲੰਮਾ ਸਮਾਂ ਪਹਿਲਾਂ ਪਤੀ ਦੀ ਮੌਤ ਹੋ ਜਾਂਦੀ ਹੈ। ਇਕਲੌਤੀ ਭੈਣ ਅਤੇ ਇਕਲੌਤੀ ਭੈਣ ਦੀ ਇਕਲੌਤੀ ਧੀ, ਜਿਸ ਦੇ ਵਿਆਹ ਦੌਰਾਨ ਮਾਮੇ ਨੇ ਕਿਸੇ ਵੀ ਕਮੀ ਨੂੰ ਆਉਣ ਨਾ ਦਿੱਤਾ ਅਤੇ ਵਿਆਹ ਦੇ ਦੌਰਾਨ ਭੈਣ ਦਾ ਘਰ ਖੁਸ਼ੀਆਂ ਦੇ ਨਾਲ ਨਾਲ ਪੈਸਿਆਂ ਨਾਲ ਵੀ ਭਰ ਦਿੱਤਾ, ਜਿਸ ਦੇ ਚਰਚੇ ਗਲੀ ਮੁਹੱਲੇ ਸ਼ਹਿਰ ਦੇ ਨਾਲ ਨਾਲ ਦੇਸ਼ ਭਰ ਦੇ ਵਿੱਚ ਹੋ ਰਹੇ ਨੇ। 1,11,111। ਦੱਸਦੀਏ ਕਿ ਸਤਵੀਰ ਸਿੰਘ ਦਾ ਖੁਦ ਆਪਣਾ ਕਰੇਨ ਦਾ ਕਾਰੋਬਾਰ, ਪਿੰਡ ਵਿੱਚ ਆਪਣੇ ਹੀ ਪਰਿਵਾਰ ਦੇ ਨਾਲ ਰਹਿੰਦਾ ਹੈ, ਚੰਗੀ ਜ਼ਮੀਨ ਦਾ ਮਾਲਕ ਹੈ, ਸ਼ੁਰੂ ਤੋਂ ਹੀ ਭੈਣ ਦੀ ਮਦਦ ਕਰਦਾ ਆ ਰਿਹਾ। ਅਜਿਹੇ 'ਚ ਜਦੋਂ ਭੈਣ ਦੀ ਧੀ ਦਾ ਵਿਆਹ ਸੀ ਤਾਂ ਮਾਮੇ ਨੇ ਵੀ ਦਿਲ ਖੋਲ੍ਹ ਕੇ ਸ਼ਗਨ ਦਿੱਤਾ। ਜਾਂ ਕਹਿ ਲਈਏ ਕਿ ਜਦੋਂ ਰਿਵਾਜ ਹੁੰਦਾ ਹੈ ਮਾਮੇ ਦੇ ਵੱਲੋਂ ਜਾਂ ਨਾਨਕਿਆਂ ਦੇ ਵੱਲੋਂ ਨਾਨਕ ਛੱਕ ਲਗਾਈ ਜਾਂਦੀ ਹੈ, ਉਸੇ ਦੌਰਾਨ ਇਸ ਮਾਮੇ ਨੇ ਵੀ ਆਪਣੀ ਭੈਣ ਦੇ ਘਰ ਵਿੱਚ ਕਿਸੇ ਵੀ ਕਮੀ ਨੂੰ ਆਉਣ ਨਹੀਂ ਦਿੱਤਾ ਅਤੇ ਆਪਣੀ ਭਾਣਜੀ ਦਾ ਵਿਆਹ ਚਾਵਾਂ ਦੇ ਨਾਲ ਕਰਨ ਦੀ ਇੱਕ ਮਸਾਇ ਅਨੋਖੀ ਕਾਇਮ ਕੀਤੀ ਹੈ। ਅਜਿਹੇ ਦੇ ਵਿੱਚ ਵੀਡੀਓ ਦੇ ਚਰਚੇ ਦੂਰ ਦੂਰ ਤੱਕ ਹੋ ਰਹੇ ਨੇ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਰੇਵਾੜੀ ਤੋਂ ਅਜੇ ਅਤਰੀ ਦੀ ਰਿਪੋਰਟ। Thank you.